السلام علیکم جی, میں تھوڑا اپنا ہوسٹ بابا جی, سیو ہسٹوریکل پلیسز آف پاکستان, سیو گردواراز اینڈ ٹیمپلز آف پاکستان پنجاب پیج, اور پنجابی ہیریٹیج اینڈ کلچر خالصہ راج فٹ اسٹیپس ان پاکستان, تمام پیجز نو لے کے حاضر ہوا وہاں. میں ہاں تھوڑا اپنا ہوسٹ بابا. گل جدو سکھ اتہاس کی آتی ہے یا گردواراز کی آتی ہے, تو سب تو امپورٹنٹ پلیس جی کہلاتی ہے وہ گردوارا سری پہلی پاتشاہی ہے. اے میرے سامنے جڑا ہے دربار بابا گرو نانک صاحب, گردوارا سری پہلی پاتشاہی, دیوان بابا شیر علی دے ٹبے دے اتنے بابا جی دا ہے گردوارا, 317 EB دے وچ جڑا ہے ایسٹ بار جڑی ہے اوکاڑا سوری بورے والا تو تقریباً 1 گھنٹے دی ڈرائیو دے اتنے یہ دربار صاحب ہے, اور بہت ہی ایک تاریخی جگہ ہے سکھ سنگت کے حوالے نال, یا سکھ خالصہ راج کے حوالے نال, سکھ ہسٹری کے حوالے نال, اور بابا گرو نانک صاحب کے حوالے دے نال. تے میں کافی لمبا سفر طے کر کے اج میں اتھے پہنچیا ہاں, گھٹو گھٹ مجھے 12 گھنٹے لگ گئے نے اسلام آباد تو اس جگہ دے اتنے آن واسطے. تے آؤ پھر چلنے ہاں اس دربار صاحب دے اندروں درشن کرن واسطے. اج جمعے کا دن ہے, فرائیڈے ہے, اور ایتھے دیوان حاجی شیر, دیوان حاجی شیر علی صاحب دے دربار دے بہت رش ہے. اگے سامنے جڑا ہے اے خوہ ہے بابا فرید, بابا فرید صاحب دا پاک پتن والے دا. جی بالکل, اجودھن والے جڑے سن بابا فرید. وہ ذرا ہن اپنی سوچ کر بابا جی دا اے ابوئی گاؤں بھی ہے, ایتھے ہی انہاں دی پیدائش ہوئی سی. اے وہ جگہ, اے وہی جگہ جتھے بابا فرید صاحب دا کنویں وچ لٹکے سی, وہ چلا گیا سی کنویں وچ لٹک کے چلا گیا سی. اے دا میں بعدوں تہانوں درشن کروانا وا, آؤ اگے چلنے ہاں گردوارا سری پہلی پاتشاہی وال. ایک مسلم ویر نے جنہاں دے کول اس ویلے گردوارا صاحب ہے اور وہی یہ سیوا کرتے ہیں. ہاں جی پتا سانو, سارا اسی ویکھ کے گئے سانو سارا پتا جی ہے اصل کی ہے. السلام علیکم جی, کیا حال نے جناب, خیریت ہے؟ دربار صاحب دے درشن کرنے لے جی. اب بزرگاں تھوڑا جا 2 منٹ پیچھے کرا جا, ادھر آ جا لو تھوڑی. اے بابا جی تسی آؤ ذرا اگے. کی اسم شریف ہے بھائی جی اپنا؟ میرا نام محمد ہوتا. کتنی دیر تو سیوا کر رہے ہو تسی ایتھے؟ ایتھے تقریبا اسی 25-30 سال تو ایتھے بہ رہے. اچھا تواڈے کوئی لیے در, تے بڑی اچھی گل ہے جی. پھر ایک واری دوبارہ ایک کلو میں سامنے لے کے آیا ہاں کہ مسلم ویر جڑے نے وہ گردوارا صاحب دی سیوا کر رہے ہیں, یعنی کہ انہاں دا کار بھی اندر ہی اس چار دواری دے اندر ہے اور دیکھ رہے کھانا کوئی لیے. اور دوسرے پشاوری سنگھ دے وچوں میرے کول ایک ایک نئے خان صاحب بھی موجود نے. کیا حال ہے جی؟ سر شری اکال ویر جی. کی اسم شریف اپنا؟ سردار جوار سنگھ. سردار جوار سنگھ جی ایتھے بالکل بابا جی دے چرنا چ بیٹھ کے نا خالصہ یونانی دعا خانہ چلا رہے ہیں, لوکاں نوں فیض بخش رہے ہیں, دوائیاں دے رہے ہیں اور ٹھیک کر رہے ہیں. حکمت یعنی کہ وید نے, اے پاکستانی ساڈے وید بھائی نے اور انہوں نے سانو اتھے ویلکم جی آیا نوں کیتا. ویسے پشاور تو نے لیکن بس اپنی اپنی ڈیوٹی لے کے سارے نکلے ہوئے ہیں. سانو ذرا جی درشن کراؤ اندروں. سنگتاں جڑیاں نے بہت بےتاب نے کہ بھی پہلی پاتشاہی دے جڑے گردوارے نے وہ ضرور. اے سامنے جی بابا صاحب دا یہ تپستان ہے, بابا جی نے اتنے عبادت کیتا, یہ انہوں کا دربار ہے.
ਔਰ ਇੱਥੇ ਉਹਨਾਂ ਨੇ ਵਿਸਰਾਮ ਕੀਤਾ ਔਰ ਇਬਾਦਤ ਵੀ ਕੀਤਾ ਹੈ ਨਾਲ ਨਾਲ ਇਹ ਦਰਬਾਰ ਜੋ ਬਣੀ ਹੈ ਗੁਰਦੁਆਰਾ ਬਣੀ ਹੈ ਉਸ ਜੀ ਬਿਲਕੁਲ ਜੀ ਟਾਈਮ ਸੇ ਬਣੀ ਹੈ ਬਾਬਾ ਜੀ ਦੇ ਕਿਉਂਕਿ ਜਿੱਥੇ ਜਿੱਥੇ ਬਾਬਾ ਫਰੀਦ ਸਾਹਿਬ ਦੇ ਫੁੱਟਸਟੈਪਸ ਮਿਲਦੇ ਨੇ ਉੱਥੇ ਉੱਥੇ ਤੁਹਾਨੂੰ ਬਾਬਾ ਗੁਰੂ ਨਾਨਕ ਸਾਹਿਬ ਦੀ ਗੱਦੀ ਜ਼ਰੂਰ ਮਿਲਦੀ ਹੈ ਜ਼ਰੂਰ ਮਿਲਦੀ ਹੈ ਕਿਉਂਕਿ ਇੱਥੇ ਹੀ ਬਾਬਾ ਗੁਲਾਮ ਫਰੀਦ ਸਾਹਿਬ ਦੀ ਜਿਹੜੀ ਜਨਮ ਭੂਮੀ ਹੈ ਉਹ ਇਹੀ ਜਗ੍ਹਾ ਉਹ ਇਹੀ ਟਿੱਬਾ ਹੈ ਠੀਕ ਹੈ ਜੀ ਔਰ ਉਸੇ ਜਗ੍ਹਾ ਦੇ ਉੱਤੇ ਬਿਲਕੁਲ ਕਰੀਬ ਹੀ ਤੁਸੀਂ ਦੇਖੋ ਅਤੇ ਮੈਂ ਬਾਹਰਲੇ ਪਾਸੋਂ ਤੁਹਾਨੂੰ ਖੂਹ ਵੀ ਦਿਖਾ ਕੇ ਆਇਆ ਕਿ ਬਾਬਾ ਫਰੀਦ ਸਾਹਿਬ ਨੇ ਜਿੱਥੇ ਇਬਾਦਤ ਕੀਤੀ ਸੀ ਖੂਹ ਵਿੱਚ ਲਟਕ ਕੇ ਜਿਸ ਜਗ੍ਹਾ ਦੇ ਉੱਤੇ ਜੀ ਔਰ ਇਹ ਨਾਲ ਹੀ ਤੁਸੀਂ ਦੇਖੋ 4 ਗਜ਼ ਦਾ ਫਾਸਲਾ ਵੀ ਪੂਰਾ ਨਹੀਂ ਹੈ ਬਿਲਕੁਲ ਬਿਲਕੁਲ ਨਾਲ ਹੀ ਹੈ ਜੀ ਬਿਲਕੁਲ ਨਾਲ ਹੀ ਇੱਕ ਦੀਵਾਰ ਦਾ ਫਾਸਲਾ ਹੈ ਔਰ ਬਾਬਾ ਗੁਰੂ ਨਾਨਕ ਸਾਹਿਬ ਦਾ ਕੁਛ ਲੋਕ ਮੇਰੇ ਨਾਲ ਇਸ ਚੀਜ਼ 'ਤੇ ਇਤਫਾਕ ਨਹੀਂ ਕਰਦੇ ਨੇ ਲੇਕਿਨ ਅਗਰ ਤੁਸੀਂ ਦੇਖੋ ਤਾਂ ਬਾਬਾ ਗੁਰੂ ਨਾਨਕ ਸਾਹਿਬ ਅਗਰ ਕਿਸੇ ਚੀਜ਼ ਤੋਂ ਇੰਸਪਾਇਰ ਸਨ ਜਾਂ ਤਾਂ ਉਹ ਸਿਰਫ ਸੀ ਸੂਫੀਜ਼ਮ ਸੂਫੀਜ਼ਮ ਨੂੰ ਲੈ ਕੇ ਬਾਬਾ ਜੀ ਅੱਗੇ ਨਿਕਲੇ ਸਨ ਔਰ ਸੂਫੀਆਈ ਦੁਨੀਆਂ ਦੇ ਵਿੱਚ ਉਹਨਾਂ ਨੇ ਜੋ ਉਹਨਾਂ ਦਾ ਨਾਮ ਹੈ ਉਹ ਰਹਿੰਦੀ ਦੁਨੀਆਂ ਤੱਕ ਰਹੇਗਾ ਕਿਉਂਕਿ ਬਾਬਾ ਜੀ ਨੇ ਬਹੁਤ ਬਹੁਤ ਅੱਛੇ ਕਰਮ ਕੀਤੇ ਨੇ ਕਿ ਅੱਜ ਅਸੀਂ ਇਹਨਾਂ ਨੂੰ ਦੇਖਣ ਵਾਸਤੇ ਇਸ ਅਸਥਾਨ ਨੂੰ ਮੈਂ ਦੱਸਿਆ ਕਿ ਇਸਲਾਮਾਬਾਦ ਤੋਂ ਮੈਂ ਕਮਾ ਘੱਟੋ ਘੱਟ ਵੀ 12 ਘੰਟੇ ਦੀ ਡਰਾਈਵ ਬਣਦੀ ਇੱਥੇ ਤੱਕ ਆਉਂਦੀ ਔਰ ਮੈਂ ਇੱਥੇ ਪਹੁੰਚਿਆ ਹਾਂ ਸੰਗਤਾਂ ਨੂੰ ਦਿਖਾਉਣ ਵਾਸਤੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਸਾਡੇ ਲੋਕ ਨੇ NRIs ਨੇ ਜਿਹੜੇ ਰਹਿ ਰਹੇ ਨੇ ਉਹ ਕੁਛ ਲੋਕ ਕਹਿੰਦੇ ਨੇ ਕਿ ਅਸਥਾਨ ਜਿਹੜੇ ਨੇ ਠੀਕ ਹੈ ਪ੍ਰੋਪਰ ਵੈੱਲ ਮੇਨਟੇਨ ਤਾਂ ਨਹੀਂ ਹੁੰਦੇ ਠੀਕ ਹੈ ਅਗਰ ਸੰਗਤ ਕਰਵਾਉਣਾ ਚਾਹੁੰਦੀ ਹੈ ਤਾਂ ਆਵੇ ਇਹ ਵੀਰ ਜੀ ਇੱਥੇ ਨੇ ਆਓ ਔਰ ਆ ਕੇ ਦੀ ਜਿਹੜੀ ਬੰਦਾ ਸੇਵਾ ਕਰਵਾਉਣਾ ਚਾਹੁੰਦਾ ਉਹ ਆ ਕੇ ਕਰਵਾਏ ਕੋਈ ਮਮਾਨਤ ਨਹੀਂ ਹੈ ਸੇਵਾ ਕਰਨ ਦਾ ਕੋਈ ਪਾਬੰਦੀ ਨਹੀਂ ਜੀ ਹਾਂ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਤਪਸਥਾਨ ਕਿਹਾ ਜਾਂਦਾ ਹੈ ਇਸ ਜਗ੍ਹਾ ਨੂੰ ਔਰ ਮੇਨ ਜਿਹੜੀ ਗੱਲ ਹੈ ਕਿ ਵੀ ਇੱਥੇ ਬਾਬਾ ਜੀ ਨੇ ਬੈਠ ਕੇ ਇਬਾਦਤ ਕੀਤੀ ਸੀ ਬਾਕਾਇਦਾ ਤੌਰ ਦੇ ਉੱਤੇ ਖਾਲੀ ਗੱਦੀ ਨਹੀਂ ਸੀ ਬਾਕਾਇਦਾ ਤੌਰ 'ਤੇ ਇੱਥੇ ਬੈਠ ਕੇ ਇਬਾਦਤ ਕੀਤੀ ਸੀ ਉਹਨਾਂ ਨੇ ਔਰ ਇਹ ਟਿੱਲਾ ਜਿਹੜਾ ਹੈ ਇਹ ਬੜਾ ਖੁਸ਼ਨਸੀਬ ਹੈ ਔਰ ਸਦੀਆਂ ਤੋਂ ਆਬਾਦ ਹੈ ਜੀ ਇੱਥੇ ਦੀਵਾਨ ਹਾਜੀ ਸ਼ੇਰ ਅਲੀ ਸਾਹਿਬ ਦਾ ਵੀ ਜਿਹੜਾ ਅਸਥਾਨ ਹੈ ਇੱਥੇ ਫਿਰ ਨਾਲ ਬਾਬਾ ਫਰੀਦ ਦਾ ਮਤਲਬ ਕਿ ਇਸ ਮਿੱਟੀ ਨੂੰ ਬੜੇ ਧੰਨ ਭਾਗ ਨੇ ਕਿ ਜਿੱਥੇ ਪਾਏ ਦੇ ਬਜ਼ੁਰਗ ਗੁਜ਼ਰੇ ਨੇ ਸਾਰੇ ਦੇ ਸਾਰੇ ਮੈਂ ਥੋੜ੍ਹਾ ਜਿਹਾ ਸਾਈਡ ਦੀ ਤੁਹਾਨੂੰ ਜਿਹੜੀ ਇਹ ਦਰਸ਼ਨ ਕਰਵਾਉਂਦਾ ਚੱਲਾਂ ਇਹ ਇੱਕ ਮੇਰੇ ਖਿਆਲ 2002 ਦੇ ਵਿੱਚ ਪ੍ਰਧਾਨ ਜੋ ਹੈ ਬਿਸ਼ਨ ਸਿੰਘ ਨੇ ਇਹ ਕੰਮ ਕੀਤਾ ਹੈ ਲੇਕਿਨ ਹੁਣ ਅੱਜ ਫਿਰ ਥੋੜ੍ਹਾ ਸਾ ਬਹੁਤਾ ਇਹ ਕੰਮ ਜੋ ਹੈ ਫਿਰ ਦੁਬਾਰਾ ਕਰਨਾ ਚਾਹੀਦਾ ਕਿਉਂਕਿ ਨਾ ਥੋੜ੍ਹਾ ਬਹੁਤਾ ਇਸ ਚੂਜ਼ ਥੱਲੇ ਜੋ ਹੈ ਨਾ ਤਾਂ ਫਿਰ ਇਹ ਦੀਵਾਰੇ ਟੁੱਟ ਗਏ ਤੋ ਕਹਿਣ ਦਾ ਮਕਸਦ ਹੈ ਵੇ ਕਹਿ ਰਹੇ ਨੇ ਕਿ ਗੁਰਦੁਆਰਾ ਸਾਹਿਬ ਜਿਹੜਾ ਇਹਦੇ ਥੋੜ੍ਹੀ ਥੋੜ੍ਹੀ ਜਿਹੜੀ ਹੈ ਉਹ ਮੁਰੰਮਤ ਦੀ ਜ਼ਰੂਰਤ ਹੈ ਔਰ ਉੱਪਰ ਇੱਕ ਦੀਵਾਰ ਹੈ ਜੋ ਉਹਨਾਂ ਸੰਗਤ ਜੋ ਹੈ ਉੱਥੋਂ ਆਉਂਦੇ ਤਾਂ ਫਿਰ ਉਹਨਾਂ ਨੂੰ ਰਸਤਾ ਹੈ ਜੋ ਉਹ ਵੀ ਬੰਦ ਹੋ ਜਾਏਗੀ ਉਹ ਵੀ ਬੜੀ ਚੰਗੀ ਗੱਲ ਹੈ ਸੰਗਤਾਂ ਜਿਹੜੀਆਂ ਨੇ ਇੱਥੋਂ ਕਾਫੀ ਦੂਰ ਹੀ ਰਹਿੰਦੀਆਂ ਨੇ ਕਰੀਬ ਇੱਥੇ ਸੰਗਤ ਬਹੁਤ ਘੱਟ ਰਹਿੰਦੀ ਹੈ ਜਿਸ ਕਰਕੇ ਇੱਥੇ ਅਗਰ ਕਰੀਬ ਸੰਗਤ ਰਹਿੰਦੀ ਹੋਵੇ ਤਾਂ ਫਿਰ ਪ੍ਰੋਪਰ ਤੌਰ 'ਤੇ ਇੱਥੇ ਪਾਠ ਸ਼ੁਰੂ ਹੋਵੇ ਔਰ ਇਹ ਅਸਥਾਨ ਨੂੰ ਪ੍ਰੋਪਰ ਤਰੀਕੇ ਨਾਲ ਆਬਾਦ ਕੀਤਾ ਜਾ ਸਕੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਤਪਸਥਾਨ ਚੱਕ ਨੰਬਰ 317 EB ਬੂਰੇਵਾਲਾ ਇਸ ਜਗ੍ਹਾ ਨੂੰ ਵੀ ਲੋੜ ਹੈ ਘਰ ਸੇਵਾ ਦੀ ਇਹਦੇ 'ਤੇ ਵੀ ਲੇਕਿਨ ਇਹ ਖੁਸ਼ੀ ਹੁੰਦੀ ਦੇਖ ਕੇ ਕਿ ਜੋ ਵੀ ਹੈ ਉਹ ਆਪਣੀ ਅਸਲ ਹਾਲਤ ਦੇ ਵਿੱਚ ਜਿਹੜਾ ਅੱਜ ਵੀ ਜਿਹੜੀ ਹੈ ਮੌਜੂਦ ਹੈ ਗੁਰਦੁਆਰਾ ਨਾਨਕ ਦੇਵ ਜੀ ਚੱਕ ਨੰਬਰ 317 EB ਬੂਰੇਵਾਲਾ ਗੁਰਦੁਆਰੇ ਕੀ ਮੁਰੰਮਤ ਉਹ ਬਹਾਲ ਕਾ ਕਾਮ ਕਾ ਅਫਤਤਾਹ ਜਨਰਲ ਜਨਾਬ ਲੈਫਟੀਨੈਂਟ ਜਨਰਲ ਜ਼ੁਲਫਕਾਰ ਅਲੀ ਖਾਨ ਹਲਾਲੇ ਇਮਤਿਆਜ਼ ਚੇਅਰਮੈਨ ਮੰਤਰੂਕੇ ਵਕਫ ਅਮਲਾਕ ਬੋਰਡ ਹਕੂਮਤ ਪਾਕਿਸਤਾਨ ਨੇ 9 ਜਨਵਰੀ 2007 ਕੋ ਆਪਣੇ ਦਸਤੇ ਮੁਬਾਰਕ ਸੇ ਕੀਆ ਔਰ ਉਸ ਤੋਂ ਬਾਅਦ ਜਿਹੜੀ ਇਹ ਥੋੜ੍ਹੀ ਜਿਹੀ ਉੱਤੇ ਕਾਰ ਜਿਹੜੀ ਟਹਿਲ ਸੇਵਾ ਕਰਵਾਈ ਹੈ ਇਹ ਲੱਗੀ ਹੋਈ ਹੈ
ਇਹ ਦੇਖੋ ਤੁਸੀਂ ਕੌਣ ਘਰ ਤੋਂ ਬਾਅਦ ਬਾਕੀ ਟਹਿਲ ਸੇਵਾ ਜਿਹੜੀ ਹੈ ਗੇਟ ਬੰਦ ਕਰੋ ਟਹਿਲ ਸੇਵਾ ਹੈ ਪ੍ਰੀ ਪਾਰਟੀਸ਼ਨ 1947 ਤੋਂ ਪਹਿਲੇ ਦੀਆਂ ਜਿਹੜੀਆਂ ਟੈਲ ਸੇਵਾ ਉਹ ਸਾਰੀ ਹੈ ਇਹ ਪਾਕਿਸਤਾਨੀ ਸ਼ਾਬਰੀ ਸਿੰਘ ਅੰਮ੍ਰਿਤਧਾਰੀ ਸਿੱਖ ਜਿਹੜੇ ਨੇ ਪਾਕਿਸਤਾਨ ਦੇ ਜਿਨ੍ਹਾਂ ਦੀ ਇੱਥੇ ਬਹੁਤ ਰਿਸਪੈਕਟ ਕੀਤੀ ਜਾਂਦੀ ਹੈ ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਪਾਕਿਸਤਾਨ ਬਾਬਾ ਗੁਰੂ ਨਾਨਕ ਸਾਹਿਬ ਦੇਖਦੇ ਰਹੋ ਸੇਵ ਗੁਰਦੁਆਰਾਸ ਐਂਡ ਟੈਂਪਲਸ ਆਫ ਪਾਕਿਸਤਾਨ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ ਫਿਰ ਮਿਲਾਂਗੇ ਕਿਸੇ ਹੋਰ ਤਰੀਕੀ ਸਥਾਨ ਦੇ ਨਾਲ ਔਰ ਕਿਸੇ ਨਵੀਂ ਜਗ੍ਹਾ ਦੇ ਨਾਲ ਉਮੀਦ ਕਰਦਾ ਹਾਂ ਤੁਹਾਨੂੰ ਸਭ ਨੂੰ ਇਹ ਸਥਾਨ ਪਸੰਦ ਆਇਆ ਹੋਵੇਗਾ